हैलो की गल है यार यार की हो यार ना दूसरे दे विच बैठा यार ओ यार तेनू मैं कह रहा तू कॉल बंद कर ला तेरी मेहरबानी है यार हो यार दी गल का दस पहले ओ यार तू बस तेनू मैं कह रहा ना तू कॉल बंद कर ला मेरा दिमाग खराब हो गया यार गल का दस दे हो यार की है कुछ नहीं होया तेनू मैं कह रहा ना तू कॉल बंद कर दे तू यार होया की होया दी गल का दस नहीं दसना मैं तू पूछ के अंब लेने है मेनू दस यार होया मैं तेनू प्यार ना गल कर रहा की होया यार तू पहले भी मेरा दिमाग खाई रखया यार होया काल मेरी चलाती पूरे महल्ले ने सुन ली मेनू कोई कोई गल करता पिया कदी कोई गल करता पिया कदी कोई गल करता पिया मैं तेनू पागल नजर आना वा यार तू फेमस नहीं हो रहे वो फेम एदा दे फेमस नु मैं की करना दस मेनू यार मेरी जगह जगह वाम ने झंडी लवाती है यार मैं छे बंदियां दे विच तू जानना शुरू होई है वाम और तू रहन दे भाई मेनू नहीं एदा दी जानकारी चाहिदी तेरी मेहरबानी है मुंह तेरा एदा जिदा लोटे च लस्सी पाई हुंदी है भाई ओ यार मेरी गल सुन ले यार पिछली काल ते भी तू इंजी टपया सी मेरे ओ नहीं यार तू रहन दे भाई मेरा दिमाग पिछली काल दे बहुत खराब आ हुण ना खराब करी तेरी मेहरबानी है किथे तू इस टाइम आ जिथे यार तू पूछ के अंब लेने मैं जिथे मर्जी होवां मेनू दस दस ते जिथे वैसे नहीं नहीं भाई मैं नहीं दसना यार तू दस कर दी मगर नहीं भाई नहीं नहीं तू रहन दे तू फिर मेरा कोई ना कोई डगा ला देना वा फिर मैं मशहूर तू मेनू ऐदा ही आवाम अगे जलील करा रहे हां यार तू वैसे मजाक तो अलावा जरूरी काम आ यार मजाक तो अलावा किथे है वैसे मैं इस टाइम मुंडे दोस्त दी मेहंदी ते आया होया इन्ना लेला भाई इन्ना दे राजी हूं फिर ओही करती ना गल चवला वाली यार की होया सी ओनु मैं तेनू कह रहा मैं मुंडे दोस्त दी मेहंदी ते आया होया वा किसी दी फौतगी ते नहीं आया तेनू सुनदा घट आ तेरा टोन फोट होया ओ भाई तेरे कन्ना दे विच की रूं दित्ता किसे ने तेनू सुनदा नहीं यार मेरे होया की सी ओनु ओ कुछ नहीं होया मुंडे दोस्त दी मेहंदी ते आया मेहंदी ते भाई मेहंदी ते आवाज नहीं सुनदी पई एक्सीडेंट होया सी अल्लाह हू अकबर ओ भाई मेरा इन्ना दिमाग नहीं हैगा तेरी मेहरबानी तू कॉल बंद कर दे तू फिर मेरा दिमाग खराब देने वजे जनादे दा ते पता नहीं तेरा जनादा मैं कर देना जे मैं हुण आ गया ते कसम खुदा दी यार मजाक तेरा किने जनादा यार मैं भी सवाब लै लूंगा तेरी मेहरबानी सामने ना लै दी किपो आ रही हटना मेनू दस दे तू हुण तू कॉल बंद करनी कि नहीं मेनू दस सारी गलां ਪਰ ਯਾਰ ਉਹਦੀ ਮਹਿੰਦੀ ਆ ਐਲਾਨ ਕਿਉਂ ਕਰਾਉਣਾ ਤੂੰ ਮੈਨੂੰ ਦੱਸ ਕਿਉਂ ਐਲਾਨ ਕਰਾਉਣਾ ਨਹੀਂ ਨਹੀਂ ਯਾਰ ਫੇਰ ਵੀ ਯਾਰ ਮਜ਼ਾਕ ਦਰੀਆਂ ਦੁਰੀਆਂ ਤਾਂ ਨਹੀਂ ਚਾਹੀਦੀਆਂ ਮੈਂ ਲੈ ਆਵਾਂ ਉਹ ਯਾਰ ਤੂੰ ਰਹਿਣ ਦੇ ਦਰੀਆਂ ਦੁਰੀਆਂ ਨੂੰ ਟੈਂਟਾਂ ਦਾ ਇੰਤਜ਼ਾਮ ਅਸੀਂ ਆਪ ਕਰ ਲਿਆ ਨਾਲੇ ਕੋਈ ਫੋਦਗੀ ਨਹੀਂ ਹੋਈ ਮਹਿੰਦੀ ਆ ਤੇਰੀ ਮਿਹਰਬਾਨੀ ਹੈ ਤੂੰ ਲੈ ਲਾ ਰਿਹਾ ਜਿਹਨੇ ਅਫਸੋਸ ਕਰਾਣਾ ਗਰਮੀ ਤੇ ਆਣਾ ਅੱਲਾਹੁ ਅਕਬਰ ਅੱਲਾਹੁ ਅਕਬਰ ਚੰਗਾ ਭਲਾ ਜਿੰਦਾ ਜਾਗਦਾ ਬੰਦਾ ਤੂੰ ਮਾਰ ਕੱਢਿਆ ਉਹ ਜ਼ਾਲਮਾ ਕੌਣ ਆ ਤੂੰ ਮੈਨੂੰ ਦੱਸ ਤਾਂ ਸਹੀ ਓਏ ਹੋ ਦਾਦਾ ਦਾਦਾ ਜੀ ਉੱਥੇ ਹੀ ਆ ਦਾਦਾ ਜੀ ਠੀਕ ਆ ਅਲਹਮਦੁਲਿਲਾ ਅੱਲਾ ਦਾ ਸ਼ੁਕਰ ਆ ਉਹ ਵੀ ਤਾਂ ਬਾਬਾ ਰੋਂਦੇ ਹੋਣੇ ਆ ਕਿਸ ਗੱਲੋਂ ਤੇ ਮੁੰਡਾ ਨਹੀਂ ਜਵਾਨ ਫੋਟੋ ਓਏ ਉਹ ਤਾਂ ਲੈ ਫੇਰ ਉਹੀ ਗਲਤ ਗੱਲ ਗੁਜਰਾ ਕੋ ਗੱਲ ਕਰਨ ਵਾਲੀ ਕਰ ਤੇਰੀ ਮਿਹਰਬਾਨੀ ਆ ਯਾਰ ਮੈਨੂੰ ਤਾਂ ਬੜਾ ਚੰਗਾ ਭਲਾ ਮੁੰਡਾ ਚੰਗੀ ਭਰੀ ਉਹਨੇ ਮੇਰੇ ਨਾਲ ਚੰਗਾ ਭਲਾ ਉਹ ਸਲੂਨ ਤੇ ਗਿਆ ਤਿਆਰ ਹੋਣ ਉਹਦੀ ਅੱਜ ਮਹਿੰਦੀ ਆ ਤੂੰ ਉਹਨੂੰ ਮਾਰੀ ਜਾ ਓਏ ਹੋਏ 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 ਯਾਰ ਬੱਚਾ ਦੀ ਚੰਦੀ ਭਰੀ ਸਟੀਨ ਉਹਨੇ ਮੇਰੇ ਤੋਂ 5000 ਰੁਪਿਆ ਡਾਲਾ ਲਿਆ ਸੀ ਤੂੰ ਹਟ ਜਾ ਤੂੰ ਕਹਿੰਦਾ ਤੈਨੂੰ ਮੇਰੇ ਤੋਂ ਲੈ ਲਈ ਜੇ ਮੈਂ ਜਿੰਦਰੀ ਮੋੜ ਦਾ ਨਹੀਂ ਪਤਾ ਨਹੀਂ ਤੇ ਐਸਨ ਤੋਂ ਫੜ ਲਈ ਪੈਸੇ 5000 ਰੁਪਏ ਤੂੰ ਰਹਿਣ ਦੇ ਭਾਈ ਮੈਂ ਨਹੀਂ ਕਿਸੇ ਦੇ ਵੀ ਪੈਸੇ ਦੇਣੇ ਭਾਈ ਤੇਰੀ ਮਿਹਰਬਾਨੀ ਅੱਗੇ ਤੂੰ ਅੱਗੇ ਇੱਕ ਵਾਰੀ ਫੇਰ ਮੇਰੇ ਕੋ 10000 ਰੁਪਏ ਉਹਦਾ ਵਿਆਹ ਵੀ ਹੋਣਾ ਸੀ ਯਾਰ ਮੇਰੀ ਸੁਣ ਪਹਿਲੇ ਇੱਕ ਵਾਰੀ ਪਹਿਲੇ ਵੀ ਤੂੰ ਇਦਾਂ 10000 ਰੁਪਿਆ ਮੇਰੇ ਕੋ ਉਹਦੇ ਦਾਦਾ ਜਦੋਂ ਫੋਤ ਹੋਇਆ ਵਾ ਮਨੀਪ ਦਾ ਉਹਦੇ ਤੋਂ ਤੂੰ ਮੇਰੇ ਕੋ 10000 ਰੁਪਿਆ ਲੈ ਕੇ ਇੱਦਾਂ ਕਿਹਾ ਕਿ ਉਹਦਾ ਦਾਦਾ ਕਹਿੰਦਾ ਸੀ ਐਸਨ ਕੋ ਲੈ ਲਈ ਕੀ ਗੱਲ ਮੈਂ ਕੈਸ਼ੀਅਰ ਲੱਗਾ ਪੂਰੇ ਮਹੱਲੇ ਦਾ ਜਿਹਦਾ ਨਹੀਂ ਤੇਰਾ ਦਿਲ ਕਰਦਾ ਆ ਕੇ ਮੇਰੇ ਕੋਲ ਤੋਂ ਪੈਸੇ ਫੜ ਕੇ ਲੈ ਜਾਂਦਾ ਯਾਰ ਬਰਾਤ ਯਾਰ ਉਹਦਾ ਵਿਆਹ ਵੀ ਹੋਣਾ ਸੀ ਇਤਨਾਨ ਦਾ ਭਾਈ ਉਹਦਾ ਵਿਆਹ ਹੀ ਆ ਅੱਜ ਮਹਿੰਦੀ ਤੈਨੂੰ ਉਹਨੇ ਬੁਲਾਇਆ ਨਹੀਂ ਕਾਲ ਨਹੀਂ ਕੀਤੀ ਅੱਜ ਉਹਦੀ ਮਹਿੰਦੀ ਸੀ ਯਾਰ ਅੱਜ ਹੀ ਫੋਟੋ ਲਈ ਉਹਦੀ ਅੱਜ ਮਹਿੰਦੀ ਆ ਅਲਹਮਦੁਲਿਲਾ ਉਹ ਚੰਗਾ ਭਲਾ ਮੈਂ ਉਹਨੂੰ ਆਪ ਸਲੂਨ ਤੇ ਛੱਡ ਕੇ ਆਇਆ ਵਾਂ ਸਲੂਨ ਤੋਂ ਆਂਦੇ ਐਕਸੀਡੈਂਟ ਹੋਇਆ ਓਹੋ ਅੱਲਾਹੁ ਅਕਬਰ ਮੈਂ ਜਾਣਾ ਮੈਂ ਜਾ ਕੇ ਤੈਨੂੰ ਉਹਦੀ ਤਸਵੀਰ ਵੀ ਬਣਾ ਕੇ ਸੈਂਡ ਕਰ ਦਿੰਦਾ ਭਾਈ ਉਹ ਚੰਗਾ ਭਲਾ ਬੈਠਾ ਹੋਇਆ ਓ ਯਾਰ ਤੂੰ ਮੈਨੂੰ ਦੱਸ ਤੂੰ ਟਲਣਾ ਕਿੱਦਾਂ ਵਾ ਇਹ ਦੱਸ ਯਾਰ ਅੱਜ ਦੇ ਦਿਨ ਉਹਦੀ ਮਹਿੰਦੀ ਸੀ ਯਾਰ ਅੱਜ ਭਾਈ ਉਹਦੀ ਅੱਜ ਮਹਿੰਦੀ ਆ ਚੰਗਾ ਭਲਾ ਵਾ ਤੇਰੀ ਮਿਹਰਬਾਨੀ ਆ ਗੁਜਰਾ ਕਿਉਂ ਮਾਰ
ਮਾਰ ਜਾਂਦਾ ਉਹਨੂੰ, ਤੇਰੀ ਮਿਹਰਬਾਨੀ ਹੈ। ਉਮਰ ਕਿੰਨੀ ਸੀ ਉਹਦੀ? ਉਮਰ ਤਾਂ ਉਹਦੀ ਹੈਗੀ ਆ ਤਕਰੀਬਨ ਕੋ 22 ਸਾਲ। ਜਾਣ ਵਾਲੀ ਵੈਸੇ ਉਮਰ ਨਹੀਂ ਸੀ ਵੈਸੇ ਉਹਦੀ। ਓਏ ਯਾਰ ਚੰਗਾ ਭਲਾ ਮੁੰਡਾ ਵਾ, ਤੂੰ ਕਿਉਂ ਖਪੀ ਜਾਣ ਆ ਨਾਲੇ ਮੈਨੂੰ ਖਪਾਉਣ ਆ? ਮੈਂ ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ, ਕੰਨਾਂ 'ਚ ਰੂੰ ਲਿਆ ਹੋਇਆ ਤੂੰ ਉਹਦੀ ਮਹਿੰਦੀ ਆ ਅੱਜ? ਚੰਗਾ ਭਲਾ ਮੈਂ ਆਪ ਉਹਨੂੰ ਸਲੂਨ 'ਤੇ ਲਾ ਕੇ ਆਇਆ, ਮੈਨੂੰ 5000 ਰੁਪਇਆ ਫੜ ਲਈ। ਗੁਜਰਾ ਇੱਕ ਮੇਰੀ ਗੱਲ ਸੁਣ ਲੈ, ਠੀਕ ਆ? ਨਾ ਮੈਂ ਤੈਨੂੰ ਕੋਈ ਪੈਸੇ ਦੇਣੇ ਆ, ਠੀਕ ਆ? ਪਹਿਲੇ ਵੀ ਤੂੰ ਮੇਰੇ ਕੋਲ 10000 ਰੁਪਇਆ ਇੱਦਾਂ ਹੀ ਮਨੀਪ ਦੇ ਦਾਦੇ ਦਾ ਕਹਿ ਕੇ ਲੈ ਗਿਆ ਵਾ, ਠੀਕ ਹੋ ਗਿਆ? ਕਿ ਉਹਨੇ ਕਿਹਾ ਕਿ ਭਾਈ ਤੂੰ ਪਹਿਲੇ ਮੇਰੀ ਗੱਲ ਸੁਣ, ਭਾਈ ਮੈਂ ਕੈਸ਼ੀਅਰ ਕੁਸ਼ੀਅਰ ਕੋਈ ਨਹੀਂ ਲੱਗਾ ਇਸ ਮਹੱਲੇ ਦਾ, ਜਾਂ ਇਸ ਮਹੱਲੇ ਦਾ ਕੋਈ ਮੈਂ ਜਵਾਈ ਭਾਈ ਨਹੀਂ ਹੈਗਾ, ਜਿਹੜਾ ਤੂੰ ਜਿਹਦਾ ਦਿਲ ਕਰਦਾ ਵਾ ਤੂੰ ਆ ਕੇ ਮੇਰੇ ਕੋਲ ਪੈਸੇ ਧਾਰੇ ਲੈ ਜਾਂਦਾ ਵਾ, ਠੀਕ ਹੋ ਗਿਆ? ਰਹੀ ਗੱਲ ਬਾਕੀ, ਤੈਨੂੰ ਗੱਲ ਮੇਰੀ ਸਮਝ ਕਿਉਂ ਨਹੀਂ ਆ ਰਹੀ ਕਿ ਮੁੰਡਾ ਚੰਗਾ ਭਲਾ ਵਾ, ਸਲੂਨ 'ਤੇ ਉਹਨੂੰ ਮੈਂ ਆਪ ਛੱਡ ਕੇ ਆਇਆ, ਉਹਦੀ ਮਿਲਦੀ ਆ? ਗੱਲ ਸੁਣ ਲਾ ਮੇਰੀ, ਅੱਜ ਤੋਂ ਬਾਅਦ ਤੇਰਾ ਮਰਨਾ ਜੀਣਾ ਮੇਰੇ ਨਾਲ ਖਤਮ ਆ, ਤੇਰੀ ਮੈਨੂੰ ਕਾਲ ਨਾ ਆਵੇ ਦੁਬਾਰਾ, ਜੇ ਆਈ ਤਾਂ ਮੈਂ ਤੇਰੀਆਂ ਲੱਤਾਂ ਭੰਨ ਦੇਣੀਆਂ ਬਗੈਰਤਾਂ। ਓਏ ਬੰਦੇ ਦਾ ਪੁੱਤ ਬਣ ਜਾ, ਮੈਂ ਤੈਨੂੰ ਦੱਸੀ ਜਾਂਦਾ ਬੰਦੇ ਦਾ ਪੁੱਤ ਬਣ ਜਾ, ਠੀਕ ਆ? ਕਿਉਂ ਤੂੰ ਮੇਰੇ ਹੱਥੋਂ ਮਰਨਾ ਵਾ? ਤੈਨੂੰ ਕਿਉਂ ਨਹੀਂ ਮੇਰੀ ਗੱਲ ਸਮਝ ਆ ਰਹੀ ਕਿ ਮੁੰਡਾ ਚੰਗਾ ਭਲਾ ਵਾ, ਚੰਗਾ ਭਲਾ ਵਾ? ਅੱਛਾ ਫਿਰ ਜਨਾਜ਼ਾ ਕਿੰਨੇ ਵਜੇ? ਓਏ ਹਟ ਜਾ ਯਾਰ, ਹਟ ਜਾ ਗੁਜਰਾ, ਮੈਂ ਤੈਨੂੰ ਦੱਸੀ ਜਾਂਦਾ ਤੂੰ ਕਾਲ ਕਿੱਦਾਂ ਬੰਦ ਕਰਨੀ, ਮੈਂ ਤੇਰਾ ਨੰਬਰ ਹੀ ਬਲੋਕ ਮਾਰਦਾ, ਰੁਕ ਜਾ ਤੂੰ ਇੱਦਾਂ ਨਹੀਂ ਟੱਲਣਾ। ਜਨਾਜ਼ਾ ਕਿੰਨੇ ਵਜੇ? ਓ ਮੈਂ ਤੇਰਾ ਨੰਬਰ ਬਲੋਕ ਮਾਰਦਾ, ਰੁਕ। ਕਿੰਨੇ ਵਜੇ?